प्राइम इताली चैनल छोटे सारियां दा बहुत बहुत स्वागत है। एक बार फिर हाजिर हाँ अज कुछ खास न्यूज़ लैके। इस तो पहला कि आप वीडियो शुरू करिए, जेकर तुसी चैनल दी पहली बार आए हो तो प्लीज़ चैनल नू जरूर सब्सक्राइब कर लो। तो जिन्होंने चैनल नू पहला ही सब्सक्राइब किया है उन्होंने बहुत बहुत शुक्रिया। तो इस नाल नाल बैल आइकॉन वाले बटन नू जरूर प्रेस कर लो, क्योंकि इस नाल जो भी इस नवी वीडियो अपलोड कर दें कोई अपडेट दें वो नोटिफिकेशन थोड़े तक पहुँच जाएगी। तो हुण आपां शुरू करते हैं अज दियां कुछ खास न्यूज़। सब तो पहला इटली दे विच पिछले 24 घंटिया के दौरान 3,970 केसिज आए हैं ते 67 डैथ हुई हैं। तो जेकर आपां इटली दे विच पॉजिटिविटी रेट देखिए तो 1.4% है। तो जेकर आपां हुण दा डाटा देखिए तो कंपानिया दे विच 365 केसिज आए हैं हुण तक ते लासियो विच 291 केसिज आए हैं। तो जेकर आपां वैक्सीनेशन की गल करिए इटली दे विच 12 तो वध उम्र के 82% तो भी वध लोगों नूं एंटी कोविड वैक्सीन की घट्टो घट एक डोजिज मिली है। इस तों बाद अगला अपडेट आ रहा है कि वर्करस लई जिस तरह ग्रीन पास इटली दे विच जरूरी कर दिता गया है, तो उस तों बाद यह भी व्यवस्था की गई सी कि जेकर कोई वर्कर किसी करोना वायरस मरीज़ के नेड़े आता है ज उसनों कोई इस तरह की प्रॉब्लम आती है तो उसनों क्वारंटाइन होना पैंदा है। तो इस दे लई उसनों जिहड़ी सैलरी दे विच उसनों कोई भी सहूलत नहीं मिल रही सी। तो हुण अज मंत्री मंडल दे विच क्वारंटाइन विच रहण वाले वर्कर्स दे लई भत्ते की मुड़ व्यवस्था कर दी गई है। तो यह व्यवस्था दे विच लगभग 900 मिलियन यूरो का जिहड़ा फंड हैगा आ उसनों अनुमति मिल गई है। तो यह फंड बिना तनखाह के क्वारंटाइन दे विच जिहड़े वर्कर्स हैगे आ उन्हां दी सहायता इस फंड द्वारा दित्ती जाएगी। तो इस दे लई इन से जिहड़े तकनीशियन हैगे आ इस व्यवस्था ते काम करनगे। कहिण दा भाव यह है कि जेकर कोई व्यक्ति या वर्कर जिहड़ा हैगा आ 14 दिनां दा क्वारंटाइन स्पेंड करेगा तो उस दे लई उसनों पैसे दित्ते जाणगे। इस तों बाद अगली न्यूज़ आ रही है कि इटली दे विच स्कीइंग दे लई भी जिहड़ा ग्रीन पास है उसनों जरूरी कर दिता जाएगा। तो इस तों इलावा जिहड़ा ग्रीन पास हैगा आ संसद दे विच भी इसनों जरूरी कर दिता जाएगा। तो यह भी न्यूज़ आ रही है कि जेकर कोई इस रूल नूं नहीं फॉलो करता तो उसनों 600 यूरो का फाइन तो 3 दिनों का उत्थ उसनों सस्पेंशन हो सकती है। इस तों बाद अगली न्यूज़ आ रही है कि इटली के प्रधानमंत्री का कहना है कि वर्ल्ड के पूरे वर्ल्ड के 2.5 बिलियन पीपल जिहड़े हैगे पूरी तरह वैक्सीनेटिड हो चुके हैं, पर हाले भी कुछ अजिहे कंट्रियां हैगियां जिन्हां दे विच ये डोजेस पूरी तरह नहीं पहुँच पाईआं। तो इस दे लई इटली के प्रधानमंत्री मारियो द्रागी दा ने अनाउंस किया है कि जिहड़ी इटली है वो इस साल के एंड तक लगभग 45 मिलियन डोज जिहड़ी हैगियां गरीब कंट्री नूं भेजेगी ਤਾਂ ਕਿ ਪੂਰੇ ਵਰਲਡ ਦੇ ਵਿੱਚ ਪੂਰੀ ਜਿਹੜੀ ਦੁਨੀਆ ਹੈਗੀ ਹੈ ਇਸ ਬਿਮਾਰੀ ਤੋਂ ਪ੍ਰੋਟੈਕਟ ਹੋ ਸਕੇ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਜਰਮਨੀ ਤੋਂ। ਜਰਮਨੀ ਨੇ ਕੋਵਿਡ-19 ਸਿਚੁਏਸ਼ਨ ਨੂੰ ਕੰਟਰੋਲ ਵਿੱਚ ਦੇਖਦੇ ਹੋਏ ਇੰਡੀਆ ਨੂੰ ਹੁਣ ਆਪਣੀ ਹਾਈ ਰਿਸਕ ਵਾਲੀ ਕੰਟਰੀਆਂ ਜਿਹੜੀ ਰਿਸਕ ਲਿਸਟ ਦੇ ਵਿੱਚੋਂ ਵੱਖ ਕਰ ਦਿੱਤਾ ਹੈ। ਅਤੇ ਜਰਮਨੀ ਨੇ ਹੁਣ ਇੰਡੀਆ ਅਤੇ ਹੋਰ 13 ਕੰਟਰੀਜ਼ ਹੈਗੀਆਂ ਜਿਨ੍ਹਾਂ ਨੂੰ ਹਾਈ ਰਿਸਕ ਰੀਜਨਸ ਦੀ ਲਿਸਟ ਦੇ ਵਿੱਚੋਂ ਹਟਾ ਦਿੱਤਾ ਹੈ। ਅਤੇ ਹੋਰ ਜਿਹੜੀ ਕੰਟਰੀਜ਼ ਹੈਗੀਆਂ ਉਹਨਾਂ ਦੇ ਵਿੱਚੋਂ ਬੰਗਲਾਦੇਸ਼, ਬ੍ਰਾਜ਼ੀਲ, ਜ਼ਿੰਬਾਬਵੇ, ਪੁਰਤਗਾਲ, ਆਇਰਲੈਂਡ ਆਦਿ ਦੇਸ਼ ਸ਼ਾਮਿਲ ਹਨ। ਇਸ ਡਿਸੀਜ਼ਨ ਦਾ ਮਤਲਬ ਇਹ ਹੈ ਕਿ ਇੰਡੀਅਨ ਟਰੈਵਲਰ ਜਿਹੜਾ ਵੀ ਯਾਤਰੀ ਹੁਣ ਜਰਮਨੀ ਦੇ ਵਿੱਚ ਇੰਡੀਆ ਤੋਂ ਜਾਵੇਗਾ ਉਸ ਨੂੰ ਹੁਣ ਕੁਆਰੰਟਾਈਨ ਸਪੈਂਡ ਕਰਨ ਦੀ ਕੋਈ ਜ਼ਰੂਰਤ ਨਹੀਂ ਹੋਵੇਗੀ, ਜਦਕਿ ਇਸ ਤੋਂ ਪਹਿਲਾਂ ਉਸਨੂੰ 10 ਦਿਨ ਦਾ ਕੁਆਰੰਟਾਈਨ ਜ਼ਰੂਰੀ ਸਪੈਂਡ ਕਰਨਾ ਪੈਂਦਾ ਸੀ। ਅਤੇ ਇਸ ਤੋਂ ਬਾਅਦ ਇਹ ਵੀ ਇੰਡੀਆ ਲੋਕਾਂ ਲਈ ਜਿਹੜੀ ਗੁੱਡ ਨਿਊਜ਼ ਹੈ ਕਿ ਜਰਮਨੀ ਨੇ ਜਿਹੜੀ ਇੰਡੀਆ ਤੋਂ ਟਰੈਵਲਰਸ ਆਉਂਦੇ ਹਨ ਜਿਨ੍ਹਾਂ ਦੀ ਕੋਵਿਸ਼ੀਲਡ ਵੈਕਸੀਨ ਲੱਗੀ ਹੈ ਉਸਨੂੰ ਅਪਰੂਵਲ ਦੇ ਦਿੱਤੀ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਜਿਸ ਤਰ੍ਹਾਂ ਜਾਣਦੇ ਹੋ ਕਿ ਪੂਰੇ ਵਰਲਡ ਦੇ ਵਿੱਚ ਮਹਿੰਗਾਈ ਦਾ ਅਸਰ ਹੋ ਰਿਹਾ ਹੈ ਅਤੇ ਇਸ ਦੇ ਨਾਲ ਇਟਲੀ ਦੇ ਵਿੱਚ ਵੀ ਮਹਿੰਗਾਈ ਵੱਧ ਰਹੀ ਹੈ ਅਤੇ ਨਿਰੰਤਰ ਵਧਣ ਦੇ ਕਰਕੇ ਆਮ ਲੋਕਾਂ ਦੀ ਜਿਹੜੀ ਲਈ ਇਹ ਮੁਸੀਬਤ ਬਣ ਰਹੀ ਹੈ। ਅਤੇ ਬੀਤੇ ਕੁਝ ਦਿਨਾਂ ਤੋਂ ਇਟਲੀ ਦੇ ਵਿੱਚ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੇ ਜਿਹੜੇ ਡੋਮੈਸਟਿਕ ਅਤੇ ਆਮ ਵਸਤੂਆਂ ਜਿਹੜੀਆਂ ਵਸਤੂਆਂ ਹੈਗੀਆਂ ਉਹਨਾਂ ਦੀ ਕੀਮਤਾਂ ਵਿੱਚ ਨਿਰੰਤਰ ਵਾਧਾ ਦਰਜ ਕੀਤਾ ਜਾ ਰਿਹਾ ਹੈ। ਅਤੇ ਇੱਕ ਡਾਟਾ ਦੇ ਮੁਤਾਬਕ ਇਟਲੀ ਦੇ ਵਿੱਚ ਪਿਛਲੇ 7 ਸਾਲਾਂ ਤੋਂ ਪੈਟਰੋਲ ਡੀਜ਼ਲ ਕੀਮਤਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਭਾਰੀ ਵਾਧਾ ਹੋਇਆ ਹੈ। ਅਤੇ ਇਸ ਤੋਂ ਇਲਾਵਾ ਇਟਲੀ ਦੇ ਵਿੱਚ ਰੋਜ਼ਾਨਾ ਘਰੇਲੂ ਵਰਤੋਂ ਵਾਲੇ ਜਿਵੇਂ ਰਸੋਈ ਗੈਸ ਅਤੇ ਖਾਣ ਪੀਣ ਵਾਲੀਆਂ ਵਸਤੂਆਂ ਦੀ ਕੀਮਤਾਂ ਦੇ ਵਿੱਚ ਵੀ ਵਾਧਾ ਦਰਜ ਕੀਤਾ ਗਿਆ ਹੈ। ਅਤੇ ਇਸ ਦੇ ਨਾਲ ਨਾਲ ਹੁਣ ਇਹ ਵੀ ਨਿਊਜ਼ ਆ ਰਹੀ ਹੈ ਕਿ ਬਿਜਲੀ ਅਤੇ ਗੈਸ ਦੇ ਬਿੱਲ ਵੀ ਵੱਧ ਰਹੇ ਹਨ। ਅਤੇ ਬਿਆਨ ਕੀਤਾ ਜਾ ਰਿਹਾ ਹੈ ਕਿ ਇਟਲੀ ਦੇ ਵਿੱਚ ਮਹਿੰਗਾਈ ਤਾਂ ਜ਼ਰੂਰ ਵੱਧ ਰਹੀ ਹੈ ਪਰ ਇਸ ਦੇ ਨਾਲ ਨਾਲ ਜਿਹੜੇ ਵਰਕਰਸ ਹੈਗੇ ਆ ਉਹਨਾਂ ਦੀ ਜਿਹੜੀ ਸੈਲਰੀ ਦੇ ਵਿੱਚ ਵੀ ਕੋਈ ਵਾਧਾ ਨਹੀਂ ਹੋ ਰਿਹਾ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਆਸਟ੍ਰੇਲੀਆ ਤੋਂ। ਆਸਟ੍ਰੇਲੀਆ ਦੇ ਜਿਹੜੇ ਟੂਰਿਸਟ ਸੈਰ ਸਪਾਟਾ ਮੰਤਰੀ ਹੈ ਉਹਨਾਂ ਨੇ ਅਨਾਊਂਸ ਕੀਤਾ ਹੈ ਕਿ ਆਸਟ੍ਰੇਲੀਆ ਜਿਹੜਾ ਹੈਗਾ ਆ ਉਹ ਕ੍ਰਿਸਮਿਸ ਤੱਕ ਜਿਹੜੀ ਇੰਟਰਨੈਸ਼ਨਲ
ਬਾਰਡਰਸ ਨੂੰ ਖੋਲ੍ਹਣ ਦੀ ਯੋਜਨਾ ਬਣਾ ਰਿਹਾ ਹੈ। ਹਾਲਾਂਕਿ ਮਹਾਮਾਰੀ ਦਾ ਖਤਰਾ ਘਟਣ ਦੇ ਕਰਕੇ ਪਾਬੰਦੀਆਂ ਵਿੱਚ ਕੁਝ ਢਿੱਲ ਦਿੱਤੀ ਗਈ ਹੈ ਅਤੇ ਇਸ ਦੇ ਤਹਿਤ ਹੀ ਆਸਟ੍ਰੇਲੀਆ ਨੇ ਕ੍ਰਿਸਮਸ ਤੱਕ ਆਪਣੀਆਂ ਲਈ ਇੰਟਰਨੈਸ਼ਨਲ ਬਾਰਡਰ ਨੂੰ ਖੋਲ੍ਹਣ ਦੀ ਹੁਣ ਯੋਜਨਾ ਬਣਾਈ ਹੈ ਅਤੇ ਇਸ ਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ 3 ਅਕਤੂਬਰ ਯਾਨੀ ਕਿ ਐਤਵਾਰ ਤੋਂ ਆਸਟ੍ਰੇਲੀਅਨ ਜਿਹੜੀ ਘੜੀਆਂ ਹੈ ਉਸ ਦੇ ਵਿੱਚ ਟਾਈਮ ਦੀ ਚੇਂਜ ਹੋ ਰਹੀ ਹੈ ਅਤੇ ਘੜੀਆਂ ਸਵੇਰ 2 ਵਜੇ ਤੋਂ 1 ਘੰਟਾ ਅੱਗੇ ਹੋ ਜਾਣਗੀਆਂ ਅਤੇ ਸਰਦ ਰੁੱਤ ਦੀ ਸ਼ੁਰੂਆਤ 'ਤੇ ਮੁੜ ਦੁਆਰਾ 3 ਅਪ੍ਰੈਲ 2022 ਨੂੰ ਇਹ 1 ਘੰਟਾ ਪਿੱਛੇ ਹੋ ਜਾਣਗੀਆਂ ਅਤੇ ਇਸ ਚੇਂਜ ਤੋਂ ਬਾਅਦ ਮੈਲਬੋਰਨ ਸਿਡਨੀ ਸਮੇਂ ਦਾ ਭਾਰਤੀ ਇੰਡੀਅਨ ਜਿਹੜੇ ਇੰਡੀਅਨ ਸਮੇਂ ਤੋਂ 5.5 ਘੰਟੇ ਦਾ ਫਰਕ ਹੋਵੇਗਾ। ਇੰਡੀਆ ਦੇ ਉਲਟ ਮੌਸਮ ਹੋਣ ਕਰਕੇ ਆਸਟ੍ਰੇਲੀਆ ਦੇ ਵਿੱਚ ਇਸ ਸਮੇਂ ਗਰਮ ਰਿਤੂ ਜਿਹੜੀ ਹੈਗੀ ਆ ਗਰਮੀ ਦਾ ਮੌਸਮ ਦੀ ਸ਼ੁਰੂਆਤ ਹੋ ਰਹੀ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਵੀ ਆਸਟ੍ਰੇਲੀਆ ਤੋਂ ਹੈ। ਆਸਟ੍ਰੇਲੀਆ ਦੇ ਵਿੱਚ ਬੀਤੇ ਜਿਹੜੇ ਦਿਨਾਂ ਦੇ ਵਿੱਚ ਕਰੋਨਾ ਮਾਮਲਿਆਂ ਦੇ ਵਿੱਚ ਕਾਫੀ ਵਾਧਾ ਹੋਇਆ ਹੈ ਅਤੇ ਮੌਤਾਂ ਵੀ ਉੱਥੇ ਕਾਫੀ ਜ਼ਿਆਦਾ ਵੱਧ ਰਹੀਆਂ ਹਨ ਅਤੇ ਇਸ ਦੇ ਲਈ ਸਰਕਾਰ ਦੁਆਰਾ ਲੋਕਡਾਊਨ ਵੀ ਲਗਾਏ ਜਾ ਰਹੇ ਹਨ ਪਰ ਕੁਝ ਹਾਲਾਤਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਵੈਕਸੀਨ ਲਗਵਾ ਚੁੱਕੇ ਲੋਕਾਂ ਨੂੰ ਹੀ ਕੰਮ ਕਰਨ ਦੀ ਇਜਾਜ਼ਤ ਦਿੱਤੀ ਅਤੇ ਸਰਕਾਰ ਦੇ ਇਸ ਫੈਸਲੇ ਦੇ ਖਿਲਾਫ ਕਈ ਹਜ਼ਾਰਾਂ ਹੀ ਕਰਮਚਾਰੀ ਜਿਹੜੇ ਹੈਗੇ ਸੜਕਾਂ 'ਤੇ ਉੱਤਰ ਆਏ ਹਨ ਅਤੇ ਇਹ ਲੋਕ ਜਿਹੜੇ ਵੈਕਸੀਨ ਦੇ ਵਿਰੋਧ ਪ੍ਰਦਰਸ਼ਨ ਕਰ ਰਹੇ ਹਨ ਕਿਉਂਕਿ ਸਿਰਫ ਉਹਨਾਂ ਲੋਕਾਂ ਨੂੰ ਹੀ ਕੰਮ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ ਜਿਨ੍ਹਾਂ ਨੇ ਵੈਕਸੀਨ ਦੀਆਂ 2 ਡੋਜ਼ਿਸ ਲਈਆਂ ਹਨ। ਅਜਿਹੇ ਵਿੱਚ ਉਹਨਾਂ ਲੋਕਾਂ ਨੂੰ ਕਾਫੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜਿਨ੍ਹਾਂ ਨੇ ਵੈਕਸੀਨ ਨਹੀਂ ਲਗਵਾਈ ਹੈ ਅਤੇ ਅਜਿਹੇ ਦੇ ਵਿੱਚ ਸਰਕਾਰ ਨੇ ਵੀ ਸਰਕਾਰ ਜਿਹੜੀ ਪੁਲਿਸ ਹੈਗੀ ਉਸ ਦੇ ਦੁਆਰਾ ਪ੍ਰਦਰਸ਼ਨਕਾਰੀਆਂ 'ਤੇ ਗੋਲੀਆਂ ਚਲਾਈਆਂ ਗਈਆਂ ਹਨ ਅਤੇ ਪੁਲਿਸ ਦੇ ਕਰਮਚਾਰੀਆਂ ਦੇ ਵਿਚਕਾਰ ਝੜਪ ਵੀ ਹੋਈ ਹੈ ਅਤੇ 72 ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਚੁੱਕਾ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ UK ਤੋਂ ਆ ਰਹੀ ਹੈ। ਬ੍ਰਿਟੇਨ ਸਰਕਾਰ ਨੇ ਭਾਰਤ ਵਿੱਚ ਬਣੀ ਆਕਸਫੋਰਡ ਐਸਟ੍ਰਾਜੈਨਿਕ ਦੀ ਐਂਟੀ ਕੋਵਿਡ-19 ਜਿਹੜਾ ਵੈਕਸੀਨ ਹੈ ਕੋਵਿਸ਼ੀਲਡ ਹੈ ਉਸ ਨੂੰ ਮਨਜ਼ੂਰੀ ਦੇ ਦਿੱਤੀ ਹੈ ਅਤੇ ਇਸ ਦੇ ਨਾਲ ਨਾਲ ਨਵੀਆਂ ਜਿਹੜੀਆਂ ਟਰੈਵਲ ਗਾਈਡਲਾਈਨਸ ਹੈਗੀਆਂ ਉਸ ਨੂੰ ਵੀ ਜਾਰੀ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਬ੍ਰਿਟੇਨ ਦੇ ਨਵੇਂ ਜਿਹੜੇ ਟਰੈਵਲ ਨਿਯਮ ਬਣੇ ਸੀ ਉਸ ਦੇ ਮੁਤਾਬਕ ਸੀਰਮ ਇੰਸਟੀਟਿਊਟ ਆਫ ਇੰਡੀਆ ਵੱਲੋਂ ਬਣਾਈ ਗਈ ਕੋਵਿਸ਼ੀਲਡ ਟੀਕੇ ਦੀਆਂ 2 ਡੋਜ਼ਿਸ ਲੈਣ ਵਾਲੇ ਲੋਕਾਂ ਨੂੰ ਲੋਕਾਂ ਦੀ ਜਿਹੜੀ ਵੈਕਸੀਨੇਸ਼ਨ ਸੀ ਉਸ ਨੂੰ ਮਾਨਤਾ ਨਹੀਂ ਦਿੱਤੀ ਗਈ ਸੀ ਅਤੇ ਉਹਨਾਂ ਨੂੰ UK ਦੇ ਵਿੱਚ ਪਹੁੰਚਣ 'ਤੇ 10 ਦਿਨ ਦਾ ਕੁਆਰੰਟਾਈਨ ਵਿੱਚ ਰਹਿਣ ਦੀ ਲੋੜ ਦੱਸੀ ਗਈ ਸੀ ਅਤੇ ਹੁਣ ਬ੍ਰਿਟੇਨ ਦੇ ਇਸ ਫੈਸਲੇ ਦਾ ਮਤਲਬ ਇਹ ਹੈ ਕਿ ਕੋਵਿਸ਼ੀਲਡ ਵੈਕਸੀਨ ਦੀਆਂ 2 ਡੋਜ਼ਿਸ ਲੈ ਚੁੱਕੇ ਲੋਕਾਂ ਨੂੰ 10 ਦਿਨ ਦੀ ਕੁਆਰੰਟਾਈਨ ਦੇ ਵਿੱਚ ਰਹਿਣ ਦੀ ਹੁਣ ਲੋੜ ਨਹੀਂ ਹੋਵੇਗੀ ਅਤੇ ਨਾ ਹੀ ਇਹ ਦੱਸਣ ਦੀ ਲੋੜ ਪਵੇਗੀ ਕਿ ਉਹ ਬ੍ਰਿਟੇਨ ਦੇ ਵਿੱਚ ਕਿੱਥੇ ਰਹਿਣਗੇ ਅਤੇ ਇੱਥੇ ਤੁਹਾਨੂੰ ਦੱਸੀਏ ਕਿ ਜਿਹੜਾ ਇੰਡੀਆ ਹੈ ਉਹ ਹਾਲੇ UK ਦੀ ਅੰਬਰ ਲਿਸਟ ਦੇ ਵਿੱਚ ਹੈ ਅਤੇ ਇਸ ਸੂਚੀ ਵਿੱਚ ਸ਼ਾਮਲ ਦੇਸ਼ਾਂ ਦੇ ਯਾਤਰੀਆਂ ਨੂੰ ਬ੍ਰਿਟੇਨ ਜਾਣ 'ਤੇ ਕੁਝ ਪਾਬੰਦੀਆਂ ਦੇ ਵਿੱਚੋਂ ਲੰਘਣਾ ਪੈ ਸਕਦਾ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ UAE ਤੋਂ ਆ ਰਹੀ ਹੈ। UAE ਨੇ ਇੱਕ ਵੱਡਾ ਫੈਸਲਾ ਲਿਆ ਹੈ ਜਿਸ ਦੇ ਵਿੱਚ ਇਹ ਬਿਆਨ ਕੀਤਾ ਹੈ ਕਿ ਹੁਣ ਲੋਕਾਂ ਨੂੰ ਪਬਲਿਕ ਪਲੇਸਿਸ 'ਤੇ ਕਸਰਤ ਕਰਦੇ ਸਮੇਂ ਇੱਕ ਘਰ ਦੇ ਵਿੱਚ ਰਹਿਣ ਵਾਲੇ ਨਿਵਾਸੀਆਂ ਦੇ ਨਾਲ ਨਾਲ ਸਮੁੰਦਰੀ ਕਿਨਾਰਿਆਂ 'ਤੇ ਖੁੱਲ੍ਹੇ ਸਵਿਮਿੰਗ ਪੂਲ ਦੇ ਵਿੱਚ ਤੈਰਦੇ ਸਮੇਂ ਮਾਸਕ ਪਹਿਨਣ ਦੀ ਹੁਣ ਜ਼ਰੂਰਤ ਨਹੀਂ ਹੋਵੇਗੀ। ਇਸ ਅੱਜ ਦੀਆਂ ਕੁਝ ਖਾਸ ਨਿਊਜ਼ ਇਸ ਨਾਲ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ।